लाओ भी मुड़ो कहते हैं सत श्रीकाल नमस्कार ते अस्सलाम वालेकुम भाई वेलकम टू फार्मिंग सिमुलेटर। बड़े मुंडिया के कमेंट आए बीरे सोना लीका लैके आओ। लै भी मुंडिया तेरी फरमाइश ते अज आप लैन जाना गा सोना लीका ट्रैक्टर। तो आप निकले सी घरों बहर जिदा तुसी देख सकते हैं अपना नवा घर आ वधिया ना अंदर अपने संत संत चंगे खड़े आते आला ट्रैक्टर आप जांसी च छड देना गा क्योंकि अपने कोल हैगा सी आ मैसी ट्रैक्टर। तो हूँ आप चलें सीधा जांसी विच ते बाद चो तुहानू दसदे आ अज दे मेन काम की आ। पर मैसी ट्रैक्टर भी भाई माड़ा नहीं चैक करो तुसी। पर तुसी कहा सी भाई सोना लीका लैके आओ तो सोना लीका लैन चले अज आप ते बाकी आ जाओ फिर देखदे की बनदा। मैसी ट्रैक्टर घैंट है ना आवाज बूज करदा पूरी अंदरों तुहानू दिखा दईए एक बारी आ चैक करो भाई अंदर पूरा मतलब वधिया काम आ है ना स्टेयरिंग स्टूरिंग बटन बुटन लगे आ पूरा एसी माहौल आ। पर जिहड़ा अज आपां ट्रैक्टर लैण जाणा सोना लीका उह तुहानू पता पंजाब वाला उहदे विच ना एसी ना लैणा ना देणा बस खुली हवा ओ थोड़ी मूहे अरे भाई भाई थोड़ा इह की आ गया सी मूहरे गल नहीं रीसा इहनां दीआं थोड़ी भाई आ चैक करो मैं क्या पेंड की छपड़ी जी चैक करो बहुत सोहना पेंड है तुहानू मैं बाद चो दिखाउणा। तो अज का मेन काम भी तुहानू आपां बाद चो दस्सांगे पर मेन काम चो एक काम अपना यह भी आपां ट्रैक्टर लैण जाणा जिहड़ा वो तुहानू हुण पहला आपां दिखा दईए क्योंकि जांसी मैं फोन किया धालीवाल नूं ते उह कहिंदा कोई चक्कर नहीं बराड़ आ जा ट्रैक्टर अपने कोल रेडी आ ते आपां हुण चलीए कोई आउंदा तां नहीं नहीं चल भाई सैट आ माहौल इत्थे पहला ना तेल तूल चैक कर लईए इहदा क्योंकि चलो वो मुंडे तेल तूल आपां चैक कर लिया क्योंकि सारा कुछ चैक करना पैंदा ना होर ना इत्थे राह च ही रुक जावे क्योंकि जांसी हैगी आ थोड़ी जी दूर तो तां करके भाई। तो बाकी आ बड़े ट्रैक्टर तुहानू भी पता इन्हां दा तेल तूल वहिंदे ही मुक जांदा पर टेंशन नहीं लैनी माहौल बहुत वधिया मौसम भी बहुत सोहना अज्ज ते आपां खूह ते जाणा यार मेन काम जिहड़ा अपना हैगा ना भाई आपां खूह ते उत्थे मतलब हैगा अपना गोहा बूहा पिया गया मझां गावां रखियां गईआं उह भी तुहानू मैं दिखाऊंगा ते उत्थे जा के आपां गोहा बूहा चक के लिआउणा। पर उस तों पहलां जे मैं हुण सही जाणा पिआ आले रोड ते क्योंकि जांसी इक वारी चैक कर लईए यार रुकिओ भाई हाँ इधर ही है सही है सही है सही है वेरी गुड लो भाई। तो मुंडा जो फार्मिंग वाली वीडियो तुहानू पसंद आउंदियां तां इह वीडियो नू लाइक कमेंट करके जरूर दस्सियो कि इह जिहियां जे वीडियो तुसीं होर देखना चाहुंदे आ ट्रैक्टर वालियां फार्मिंग वालियां क्योंकि जी टी वालियां तां हुण आपां पाउंदे हुंदे आ ते आ फार्मिंग वाली मैं सोचा चलो फार्मिंग वी आ गई जांसी बल्ले बल्ले देखण नू इन्नी दूर लगदी सी पर इन्नी दूर नहीं भाई आ देखो मैसी वालियां दी जांसी आ नहीं रीसा खुल जूगा वो बोले नहीं रीसा भाई आ चेक करो मुंडियो हाय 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 इतने तो हाल हूल भी पूरे खड़े है नहीं रीसा तो आ सर्विस इनू आप इधर करा दिए क्योंकि ट्रैक्टर अपना सोना लीका वो खड़ा परले पासे इनू अंदर ला दें क्योंकि सर्विस से आया ट्रैक्टर वड्डा गा इनू अंदर ला दें आप भाई आ रैंप जे ते ला दें परले पासे ते ला दें वड्डा लगता है हाथ किधर फस गया भाई भाई हौली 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 पूरे वधिया काम कर रहे हैं क्योंकि भाई ये एजेंसी अपनी इन्हां दी मैसी वालियां दी इत्थों ही लिया सी आपां वाला ट्रैक्टर तां करके ना इहनूं इत्थे ला दईए इह च जे कोई प्रॉब्लम हुई देख लैणगे ओके चलो आ लाता आपां इत्थे ते हुण तुहानूं दिखाउंदे आ भाई मुंडिया जिहड़ा कहिंदा सी वीरे सोना लीका ट्रैक्टर लै के आ चैक करो भाई इन्हां ने स्पैशल इंडिया पंजाब तों इंपोर्ट कराया इधर वेखो ते अज अपने कोल खड़ा नहीं रीसा भाई चैक करो पहला सोना लीका दे फैन सोना लीका ट्रैक्टर वाले एक बार लाइक जरूर कर देना मेरे वीरियो तो आ चैक करो मेरे वीरियो कहते पूरा पंजाब वाली आँदी है ना फीलिंग टायर टूर छतरी छुतरी आ छोटे छोटे डैक जे ज़्यादा व्डे नहीं वधिया सोना लीका इंटरनेशनल डी आई 750 नहीं रीसा मुंडियो तो गर्मी हुई पई आ मुंडियो मैनू पता मैं किदा बना पाया वीडियो पर कोई चक्कर नहीं ट्रैक्टर अपना घेंट आ करांगे सैट गलबात है भाई सोहना लगता ना वधिया यार बल्ले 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 हुण आपां जाने आ भाई सीधा आपां अपने घरे जाना क्योंकि उत्थों आपां चक्कनी आ ट्राली पर ट्रैक्टर दस दिओ एक वारी मैनूं किद्दां लग्गिया तुहानूं क्योंकि सीधा धालीवाल ने भेजा भाई आपां नूं ट्रैक्टर सोना लीका इदां दिखणा ते दूजू दिखणा इह वी तुसीं मैनूं दस दिओ पर खुल जूगा गेट ओ बल्ले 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 नहीं रीसा कोई नहीं आउंदा बल्ले हुण आपां जाने आ सीधा घर उत्थों आपां वाली ट्राली पिछे पाउणी आ ट्रैक्टर दे ते फिर आपां जाणा खूह ते भाई क्योंकि घरे अपनी ट्राली खड़ी है खूह ते अपना गोहा पिया मझां गावां वाला वो गोहा चक के आपां
ਮੜਾ ਘਰੇ ਲੈ ਕੇ ਆਉਣਾ ਕਿਉਂਕਿ ਖੇਤ 'ਚ ਖਾਦ ਜੀ ਪਾਉਣੀ ਆ ਹੈ ਨਾ, ਸਮਝ ਗਏ ਨਾ ਗੱਲ ਮੇਰੀ। ਸੋ ਨਾਲੇ ਟਰੈਕਟਰ ਦੀ ਜ਼ੋਰ ਦਾ ਨਾਲੇ ਟਰੈਕਟਰ ਦੇ ਜ਼ੋਰ ਦਾ ਪਤਾ ਲੱਗ ਜੂ ਬਾਈ। ਬਾਕੀ ਸਪੀਡ ਤਾਂ ਹੈਗੀ ਆ, 60 ਦੀ ਸਪੀਡ 'ਤੇ ਬੁੱਕਦਾ ਪਿਆ ਝੋਟਾ ਆਪਣਾ। ਸਟੀਅਰਿੰਗ ਮਾੜਾ ਕਹਿੰਦਾ, ਯੱਕੜ ਵੱਕੜ ਹੋਇਆ ਪਿਆ ਪਤਾ ਨਹੀਂ ਕਿਉਂ, ਪਰ ਕੋਈ ਚੱਕਰ ਨਹੀਂ, ਸਹੀ ਆ। ਲਓ ਵੀ 60 ਦੀ ਸਪੀਡ 'ਤੇ ਬੁੱਕਦਾ ਪਿਆ ਆਪਣਾ ਸੋਨਾ ਲੀਕਾ। ਓਏ ਹੋ ਹੋ, ਆਉਡੀ ਵਾਲਿਆ ਹੌਲੀ ਕਰ ਲਾ, ਇੱਧਰ ਸੋਨਾ ਲੀਕਾ ਵਾਲੇ ਯਾਰ ਆ। ਜੇ ਹੋਰ ਟਰੈਕਟਰ ਟਰੂਕਟਰ ਦੇਖਣਾ ਬਾਈ ਕਮੈਂਟ ਕਰ ਦਿਓ ਇੱਕ ਵਾਰੀ। ਅਤੇ ਇੱਧਰ ਆਪਣਾ ਘਰ ਆ ਬਾਈ, ਆਹਲੇ ਰਸਤੇ ਅੱਗੇ ਸੌਂਗ ਜੀ ਚੈੱਕ ਕਰੋ ਤੁਸੀਂ। ਤੁਹਾਨੂੰ ਘਰ ਵੀ ਦਿਖਾਉਂਦਾ ਯਾਰ ਮੈਂ, ਕਿਉਂਕਿ ਘਰ ਆਪਣੇ ਬਹੁਤ ਵਧੀਆ ਸਮਾਨ ਸੰਦ ਖੜ੍ਹੇ ਆ। ਅਤੇ ਇੱਧਰ ਆਹ ਛੱਪੜੀ ਜੀ ਚੈੱਕ ਕਰੋ ਯਾਰ, ਘੈਂਟ ਆ ਨਾ ਬੱਲੇ ਯਾਰ। ਲਓ ਬਾਈ ਆਪਾਂ ਆ ਗਏ ਆਪਣੇ ਘਰ। ਇਹ ਆਪਾਂ ਨਵਾਂ ਘਰ ਲਿਆ ਸੀਗਾ ਨਵੇਂ ਪਿੰਡ, ਅਤੇ ਸੋਨਾ ਲੀਕਾ ਪਹਿਲੀ ਵਾਰੀ ਆਇਆ ਘਰ ਬਾਈ। ਤੇਲ ਤੂਲ ਚੋਣ ਨੂੰ ਹੈਗਾ ਕੋਈ? ਕੋਈ ਨਹੀਂ ਗਾ ਇੱਥੇ, ਪਰ ਇੱਥੋਂ ਆਪਾਂ ਟਰਾਲੀ ਪਾਉਂਦੇ ਹਾਂ ਯਾਰ, ਕੋਈ ਚੱਕਰ ਨਹੀਂ। ਘਰ ਦਾ ਗੇਟ ਤਾਂ ਖੁੱਲ੍ਹਾ ਗਾ ਬਈ, ਪਹਿਲਾਂ ਇੱਕ ਵਾਰੀ ਘਰ ਦੇਖ ਲਓ ਬਈ ਸੈੱਟ ਆ ਨਾ। ਵੈਰੀ ਨਾਈਸ ਯਾਰ, ਇੱਥੇ ਆਪਣੇ ਟਰੈਕਟਰ ਆ, ਦੂਜਾ ਇੱਕ ਹੋਰ ਮੈਸੀ ਟਰੈਕਟਰ ਖੜ੍ਹਾ, ਸੰਦ ਸੁੰਦ ਹਲ ਹੁਲ ਸਾਰਾ ਕੁਛ ਖੜ੍ਹਾ ਇੱਥੇ। ਅਤੇ ਇੱਧਰਲੇ ਪਾਸੇ ਮੈਨੂੰ ਲੱਗਦਾ ਆਪਣੀਆਂ ਟਰਾਲੀਆਂ ਖੜ੍ਹੀਆਂ। ਆਹ ਵੇਖੋ ਮਸ਼ੀਨ ਵੀ ਖੜ੍ਹੀ ਆ ਆਪਣੀ, ਪਰ ਆਪਾਂ ਨੂੰ ਚਾਹੀਦੀ ਆਹ ਵੀ ਟਰਾਲੀ, ਕਿਉਂਕਿ ਆਹ ਟਰਾਲੀ ਨਾ ਲੈਫਟ ਵਾਲੀ ਆ ਬਈ। ਸੋ ਇਹ ਟਰਾਲੀ 'ਤੇ ਆਪਾਂ ਲੈ ਕੇ ਆਉਣਾ ਗਾ, ਬੜਾ ਸਮਾਨ ਤਾਂ ਲੱਦ ਕੇ ਲੈ ਕੇ ਆਉਣਾ ਗਾ, ਉਹ ਲੱਦ ਕੇ ਲੈ ਕੇ ਆਉਣਾ। ਸਮਾਨ ਤਾਂ ਕੀ ਆ, ਜਾਂਦੇ ਹਾਂ ਹੁਣ ਆਪਾਂ ਸਿੱਧਾ ਆਪਣੇ ਫਾਰਮ ਵਿੱਚ। ਪਰ ਸੋਹਣੇ ਲੀਕੇ ਦੇ ਪਿੱਛੇ ਟਰਾਲੀ ਪਾਲੀ ਆ ਮੇਰੇ ਵੀਰੋ, ਅਤੇ ਪਹਿਲਾ ਗੇੜਾ ਸੋਹਣੇ ਲੀਕੇ ਦਾ ਲੱਗਣ ਲੱਗਿਆ। ਅਤੇ ਬਾਕੀ ਘੈਂਟ ਗੱਲਬਾਤ ਆ ਪੂਰੀ, ਨਾਲੇ ਇਹਦੇ ਟਰੈਕਟਰ ਦਾ ਜ਼ੋਰ ਪਤਾ ਲੱਗ ਜੂ ਕਿੰਨੀ ਕੁ ਪਾਵਰ ਆ ਇਹ 'ਚ, ਕਿਉਂਕਿ ਆਪਾਂ ਟਰਾਲੀ ਪੂਰੀ ਭਰਨੀ ਆ ਗੋਹੇ ਵਾਲੀ। ਅਤੇ ਬਾਕੀ ਦੇਖਦੇ ਹਾਂ ਕੀ ਬਣਦਾ ਉੱਥੇ ਆ ਕੇ। ਅਤੇ ਉਹ ਟਰਾਲੀ ਨੂੰ ਆਪਾਂ ਲੈ ਕੇ ਆਉਣਾ ਘਰ ਬਾਈ, ਕਿਉਂਕਿ ਇੱਥੇ ਆਪਣੇ ਕੋਲ ਇੱਕ ਖੇਤ ਜਾ ਇੱਕ, ਉੱਥੇ ਆਪਾਂ ਖਾਦ ਪਾਉਣੀ ਆ, ਉਹ ਬਾਅਦ 'ਚ ਪਾਵਾਂਗੇ। ਪਰ ਸਭ ਤੋਂ ਪਹਿਲਾਂ ਯਾਰ ਇਹ ਵੀ ਡਾਂਟ ਕਿੱਦਾਂ ਪਾਉਣ ਲੱਗ ਗਿਆ ਸੀ, ਅਜੇ ਤਾਂ ਟਰਾਲੀ ਖਾਲੀ ਆ ਬਾਈ, ਇਹ ਹੁਣੇ ਹੀ ਡਾਂਟ ਪਾਈ ਜਾਂਦਾ। ਅਰੇ ਬਾਈ ਬਾਈ ਸਹੀ ਆ, ਲਓ ਵੀ ਆਰਾਮ ਨਾਲ ਜਾਂਦੇ ਹਾਂ। ਅਤੇ ਹੋਰ ਸੁਣਾਓ ਚੋਪਰੋ ਕੀ ਬਣਦਾ ਪਿਆ? ਅਤੇ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਕਿਹਾ ਸੀ, ਜੇ ਫਾਰਮਿੰਗ ਦੀਆਂ ਵੀਡੀਓ ਦੇਖਣੀਆਂ ਮੇਰੇ ਵੀਰ, ਕਮੈਂਟ ਜ਼ਰੂਰ ਕਰ ਦਿਓ ਇੱਕ ਵਾਰੀ, ਕਿਉਂਕਿ ਫਾਰਮਿੰਗ ਵਾਲੇ ਜੇ ਆਪਣੇ ਚਾਹੁਣ ਵਾਲੇ ਹੈਗੇ ਆ ਫਾਰਮਿੰਗ ਵਾਲੇ, ਤਾਂ ਫਿਰ ਲੱਗ ਜੂ ਪਤਾ ਕਿੰਨੇ ਕੁ ਜਾਣੇ ਆ ਕਿੰਨੇ ਕੁ ਨਹੀਂ। ਅਤੇ ਹੁਣ ਆਪਾਂ ਜਾਂਦੇ ਪਏ ਹਾਂ, ਅਰੇ ਬਾਈ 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 ਸਹੀ ਜਾਂਦੇ ਪਏ, ਇੱਥੋਂ ਮੁੜਦਾ ਇੱਦਾਂ ਹੀ ਸਹੀ ਆ ਬਾਈ, ਕਿਉਂਕਿ ਨਾ ਮੈਨੂੰ ਰਸਤੇ ਇੰਨੇ ਯਾਦ ਨਹੀਂ, ਇੱਧਰ ਹੀ ਮੁੜਨਾ। ਆਹ ਦੇਖੋ ਟਰੈਕਟਰ, ਨਹੀਂ ਗੇਅਰ ਨਹੀਂ ਪੈਂਦਾ ਹੈ ਨਾ, ਹੁਣ ਪਿਆ ਦੂਜੇ ਗੇਅਰ 'ਚ ਹੀ ਮੈਂ ਬਾਈ ਕਰੀ ਗਿਆ ਸੀ, ਹਾਈ ਪਾਇਆ ਹੁਣ ਆਪਾਂ। ਬਾਕੀ ਟਰਾਲੀ ਘੈਂਟ ਆ ਨਾ ਬਾਈ, ਟਰੈਕਟਰ ਟਰਾਲੀ ਬੱਲੇ ਬੱਲੇ, ਬਾਹਰਲੀ ਟਰਾਲੀ ਆ, ਦੇਸੀ ਟਰੈਕਟਰ ਆਪਣਾ ਸੋਨਾ ਲੀਕਾ, ਝੋਟਾ ਬੁੱਕਦਾ ਪਿਆ ਚੈੱਕ ਕਰੋ ਤੁਸੀਂ। ਸੜਕਾਂ ਦੇਖੋ ਯਾਰ ਪਿੰਡ ਦੇ, ਮਤਲਬ ਘੈਂਟ ਗੱਲਬਾਤ ਆ ਨਾ ਪੂਰੀ, ਪੱਥਰ ਜੇ ਆ। ਪਿੰਡ ਦੱਸਿਓ ਕਿੱਦਾਂ ਲੱਗਿਆ ਤੁਹਾਨੂੰ ਬਈ? ਆ ਛੋਟਾ ਜਿਹਾ ਪਿੰਡ ਆਪਣਾ, ਮਤਲਬ ਸਿਟੀ ਤੋਂ ਦੂਰ ਜਾਂ ਸ਼ਹਿਰ ਵੀ ਹੈਗਾ ਇੱਥੇ ਇੱਕ ਛੋਟਾ ਜਿਹਾ, ਪਰ ਆਹ ਵਧੀਆ ਯਾਰ ਛੋਟਾ ਜਿਹਾ ਪਿੰਡ ਆਪਣਾ, ਘੈਂਟ ਗੱਲਬਾਤ ਆ। ਅਤੇ ਇੱਥੇ ਆਪਣਾ ਖੂਹ ਹੈਗਾ, ਅਤੇ ਆਹ ਦੇਖੋ ਆਹ ਜਿਹੜੇ ਖੇਤ ਖੂਤ ਆ ਨਾ, ਇਹ ਬਾਈ ਖੰਭੇ ਲੱਗੇ ਆ ਵਿੱਚ ਸਿੱਧੇ, ਅਤੇ ਉਹੀ ਗੱਲਬਾਤ ਆ। ਹੁਣ ਆਪਾਂ ਮੈਨੂੰ ਲੱਗਦਾ ਸਹੀ ਆਏ ਹਾਂ ਕਿ ਗਲਤ ਆਏ ਹਾਂ? ਨਹੀਂ ਯਾਰ ਭਾਈ, ਫਿਰ ਆਪਾਂ ਉੱਧਰ ਹੀ ਆ ਗਏ, ਕਊਆ ਬਰਿਆਨੀ ਮੁੰਡੇ, ਆਪਾਂ ਗਲਤ ਆ ਗਏ, ਮਤਲਬ ਆਪਾਂ ਗਲਤ ਆ ਗਏ, ਮੈਂ ਵੀ ਕਹਾਂ ਏਜੰਸੀ ਕੋਲ ਆ ਗਏ ਆਪਾਂ। ਫਿਰ ਪਤਾ ਕੀ ਗੱਲ ਆ, ਉੱਧਰ ਦੀ ਰਸਤਾ ਹੈ ਨਹੀਂ ਯਾਰ ਜਿੱਧਰ ਆਪਾਂ ਜਾਣਾ, ਖੂਹ 'ਤੇ ਨਾ ਕਿ ਵਲ ਕੇ ਜਾਣਾ ਪੈਣਾ ਨਾ, ਪਰ ਰੁਕ ਜਾਓ ਆਪਾਂ ਇੱਕ ਸ਼ੋਰਟਕੱਟ ਪਾਉਂਦੇ ਹਾਂ ਉੱਥੇ ਅੱਗੇ। ਮੁੜ ਗਿਆ ਮੁੜ ਗਿਆ ਮੁੜ ਗਿਆ, ਨਹੀਂ ਰੀਸਾ ਇੱਥੋਂ ਆਪਾਂ ਨਾ ਸਿੱਧਾ ਇੱਕ ਸ਼ੋਰਟਕੱਟ ਪਾ ਲੈਣਾ ਬਈ, ਕਿਉਂਕਿ ਆਪਣਾ ਖੇਤ ਉਹ ਹੋ ਰਿਹਾ ਦਿਖਦਾ ਨਾ, ਪਰ ਇੱਥੇ ਰਸਤਾ ਹੈ ਨਹੀਂ ਨਾ। ਆਹ ਜਿਹੜਾ ਕੱਚਾ ਜਿਹਾ ਰਸਤਾ ਜਿੱਦਾਂ ਤੁਹਾਨੂੰ ਦਿਖਦਾ ਪਿਆ ਹਾਲ, ਇਹ ਆਪਾਂ ਸ਼ੋਰਟਕੱਟ ਪਾ ਲੈਂਦੇ ਹਾਂ, ਨਾ ਆਪਣੀਆਂ ਫਸਲ ਖਰਾਬ ਹੋਊਗੀ ਨਾ ਕੁਛ ਹੋਰ। ਸੋ ਸਾਈਡ ਸਾਈਡ ਤੋਂ ਉਹਦੀ ਲੈ ਜਾਂਦੇ ਹਾਂ, ਜਾਣਾ ਆਪਾਂ ਉੱਥੇ ਹੀ ਆ, ਕਿਉਂਕਿ ਤਾਂ ਸੜਕ ਬਣਾਉਣੀ ਚਾਹੀਦੀ ਸੀ ਯਾਰ ਇਹਨਾਂ ਨੂੰ, ਕੱਚੀ ਜੀ ਸੜਕ ਬਣਾ ਦਿੰਦੇ ਨਾ ਕੋਈ, ਵਧੀਆ ਹੋ ਜਾਣਾ ਸੀ ਕੰਮ, ਪਰ ਬਹੁਤ ਵਲ ਕੇ ਜਾਉਣਾ ਪੈਣਾ, ਮੈਂ ਗਲਤ ਰਸਤੇ ਆ ਗਿਆ, ਪਰ ਕੋਈ ਚੱਕਰ ਨਹੀਂ, ਹੌਲੀ ਹੌਲੀ ਜਾਂਦੇ ਆਪਾਂ, ਵਧੀਆ ਜ਼ਮੀਨ ਜੀ ਨਾ ਖਰਾਬ ਹੋ ਜਾਏ ਯਾਰ ਕਿਸੇ ਦੀ, ਜਾਣ ਨੂੰ ਆਪਾਂ ਸਿੱਧਾ ਵੀ ਜਾ ਸਕਦੇ ਸੀ। ਉਹ ਦੇਖੋ ਲਓ ਇੱਦਾਂ ਹੀ ਜਾਂਦੇ ਹਾਂ ਹੁਣ, ਕੋਈ ਚੱਕਰ ਨਹੀਂ ਯਾਰ, ਦੇਖੀ ਆਊਗੀ, ਪਤਾ ਨਹੀਂ ਕਿਹਦਾ ਖੇਤ ਆ, ਆਪਣਾ ਖੂਹ ਆ ਰਿਹਾ ਬਈ।
ਇਹ ਆ ਗਿਆ ਆਪਣਾ ਬਾਹਰਲਾ ਘਰ ਤੇ ਆਪਾਂ ਟਰੈਕਟਰ ਮੋੜ ਦਈਏ ਹਾਏ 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 ਹੌਲੀ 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 ਸੋਹਣੇ ਲੀਕੇ ਦੇ ਟਾਇਰ ਸਾਰੇ ਲਿਬੜ ਗਏ ਬਾਈ ਆਹ ਦੇਖੋ ਇੱਥੇ ਮੱਝਾਂ ਗਾਵਾਂ ਆਪਣੀਆਂ ਖੜੀਆਂ ਖੋਲ ਦਿਓ ਓਏ ਆਪਾਂ ਹੀ ਆ ਬੱਲੇ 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 ਖੋਲ ਸਾਨੂੰ ਬਾਈ ਆਹ ਦੇਖੋ ਗੋਹਾ ਕਿੰਨਾ ਪਿਆ ਇੱਥੇ ਤੇ ਮੈਂ ਟਰਾਲੀ ਨੂੰ ਕਰਦਾ ਬੈਕ ਲਓ ਬਈ ਅਤੇ ਉਹਨਾਂ ਟਾਈਮ ਨੂੰ ਆਪਣਾ ਭਈਏ ਭਰ ਦੇਣਗੇ ਗੋਹਾ ਅਤੇ ਮੈਂ ਤੁਹਾਨੂੰ ਇੱਧਰ ਜਾਨਵਰ ਦਿਖਾਉਂਦਾ ਕਿਹੜੇ ਕਿਹੜੇ ਜਾਨਵਰ ਰੱਖੇ ਆ ਆਪਣੇ ਸੋ ਕਰਦੇ ਹਾਂ ਗੱਲ ਬੱਤੀ ਨਾਲ ਅਤੇ ਇੱਥੇ ਟਰਾਲੀ ਲਾ ਦਿੰਦੇ ਹਾਂ ਆਪਾਂ ਸਹੀ ਆ ਜਾਣ ਦੇ ਜਾਣ ਦੇ ਹੋਰ ਥੋੜ੍ਹਾ ਜਿਹਾ ਪਿੱਛੇ ਲਓ ਬਈ ਓਕੇ ਰੱਖੋ ਸਹੀ ਆ ਭਰਦੇ ਨਹੀਂ ਸਹੀ ਨਹੀਂ ਲੱਗੀ ਟਰਾਲੀ ਆ ਸਹੀ ਨਹੀਂ ਲੱਗੀ ਹੈ ਨਾ ਸਿੱਧੀ ਕਰਕੇ ਲਾਉਣੀ ਪੈਣੀ ਕਰਦੇ ਹਾਂ ਬਸ ਓਕੇ ਸਹੀ ਆ ਭਰਾਵੋ ਭਰ ਦਿਓ ਕੀ ਕਰੀ ਜਾਂਦੇ ਹਾਂ ਬਾਈ ਯਾਰ ਮੈਨੂੰ ਸਮਝ ਨਹੀਂ ਲੱਗਦੀ ਪਈ ਜੇ ਤੁਹਾਨੂੰ ਸਮਝ ਲੱਗਦੀ ਪਈ ਆ ਦੱਸ ਦਿਓ ਕਿਉਂਕਿ ਆਪਣੇ ਨਾ ਭਈਏ ਆ ਗੋਹਾ ਨਹੀਂ ਭਰਨ ਡਏ ਯਾਰ ਕਿਉਂਕਿ ਮੈਂ ਸੋਚਿਆ ਸੀ ਆ ਗੋਹਾ ਜਿਹੜਾ ਹੈਗਾ ਪੂਰਾ ਟਰਾਲੀ 'ਚ ਭਰ ਕੇ ਆਪਾਂ ਲੈ ਜਾਂਦੇ ਹਾਂ ਪਰ ਪਤਾ ਨਹੀਂ ਯਾਰ ਭਰਦੇ ਨਹੀਂ ਪਏ ਭਈਏ ਇੱਥੋਂ ਭੱਜ ਕੇ ਸਾਰੇ ਕਹਿੰਦੇ ਬਾਈ ਸਰਦਾਰ ਬਾਈ ਗਰਮੀ ਹੈ ਵੀ ਹਮ ਸ਼ਾਮ ਕੋ ਭਰੇਂਗੇ ਮੈਂ ਕਿਹਾ ਚਾਹੀਦਾ ਤਾਂ ਸਾਨੂੰ ਹੁਣ ਆ ਪਤੰਦਰ ਦੇ ਕਹਿੰਦੇ ਸ਼ਾਮ ਨੂੰ ਕੰਮ ਕਰਨਗੇ ਬਾਈ ਹੁਣ ਕੀ ਕਰੇ ਬੰਦਾ ਯਾਰ ਇਹਨਾਂ ਦਾ ਅਤੇ ਟਰੈਕਟਰ ਟਰਾਲੀ ਆਪਾਂ ਇੱਥੇ ਹੀ ਛੱਡ ਦਿੰਦੇ ਹਾਂ ਫਿਰ ਬਾਈ ਟਰਾਲੀ ਨੂੰ ਆਪਾਂ ਇੱਥੇ ਛੱਡ ਦਿੰਦੇ ਹਾਂ ਅਤੇ ਲਓ ਮੁੰਡਾ ਗੱਲ ਇਹ ਹੋਈ ਆਪਣੇ ਭਈਏ ਬਾਈ ਕੰਮ ਕਰਕੇ ਨਹੀਂ ਰਾਜੀ ਉਹ ਕਹਿੰਦੇ ਸਰਦਾਰ ਬਾਈ ਗਰਮੀ ਬਹੁਤ ਹੈ ਹਮ ਸ਼ਾਮ ਕੋ ਭਰੇਂਗੇ ਟਰਾਲੀ ਸੋ ਤਾਂ ਕਰਕੇ ਮੈਂ ਹੁਣ ਸੋਚਿਆ ਮੈਂ ਕਿਹਾ ਟਰਾਲੀ ਆਪਾਂ ਇੱਥੇ ਹੀ ਲਾ ਦਿੰਦੇ ਹਾਂ ਬਾਈ ਟਰਾਲੀ ਆਪਾਂ ਇੱਥੇ ਲਾਤੀ ਆ ਅਤੇ ਸੋਹਣਾ ਲੀਕਾ ਟਰੈਕਟਰ ਤੁਹਾਨੂੰ ਦਿਖਾ ਦਿੱਤਾ ਹੈਗਾ ਅਤੇ ਸੋਹਣੇ ਲੀਕੇ ਟਰੈਕਟਰ ਨਾਲ ਹੁਣ ਆਪਾਂ ਵਾਹੀ ਵੂਹੀ ਕਰਨ ਜਾਵਾਂਗੇ ਅਤੇ ਸ਼ਾਮ ਤੱਕ ਬਾਈ ਇਹ ਟਰਾਲੀ ਜੇ ਭਰਤੀ ਇਹਨਾਂ ਨੇ ਸਹੀ ਹੈ ਫਿਰ ਆਪਾਂ ਲੈ ਜਾਵਾਂਗੇ ਨਹੀਂ ਤਾਂ ਫਿਰ ਕਲੋਲਾ ਹੀ ਆ ਅਤੇ ਬਾਕੀ ਤਾਂ ਫਾਰਮ ਆ ਜਿਹੜੇ ਖੇਤ ਖੂਤ ਆ ਇਹ ਆਪਣੇ ਹਜੇ ਬੀਜਿਆ ਇੱਥੇ ਆਪਾਂ ਝੋਨਾ ਝੋਨਾ ਉਹ ਵੀ ਆ ਹੈ ਨਾ ਅਤੇ ਬਾਅਦ 'ਚੋਂ ਆਪਾਂ ਇੱਥੇ ਹਲ ਹੁਲ ਵੀ ਮਾਰਨੇ ਆ ਕੰਮ ਬਹੁਤ ਆ ਮੇਰੇ ਵੀਰੋ ਬਾਕੀ ਤੁਸੀਂ ਦੱਸਿਓ ਆਪਣਾ ਸੋਨਾਲੀਕਾ ਟਰੈਕਟਰ ਕਿੱਦਾਂ ਲੱਗਿਆ ਮੈਂ ਇੱਥੇ ਸ਼ਾਮੇ ਲਾ ਦਿੰਦਾ ਕਿਉਂਕਿ ਗਰਮੀ ਵਾਕਈ ਬਹੁਤ ਆ ਬਈ ਸੋ ਤਾਂ ਕਰਕੇ ਅਤੇ ਬਾਕੀ ਇਹ ਆਪਣਾ ਬਾਹਰਲਾ ਘਰ ਸੀ ਪਰ ਭਈਏ ਜਦੋਂ ਬਈਆ ਗੋਹਾ ਭਰਨਗੇ ਨਾ ਫਿਰ ਆਪਾਂ ਟਰਾਲੀ ਲੈ ਕੇ ਜਾਵਾਂਗੇ ਪਰ ਮੈਨੂੰ ਸਮਝ ਨਹੀਂ ਲੱਗਦੀ ਮਾਮੇ ਹੀਰ ਦੇ ਪਤਾ ਨਹੀਂ ਕਿਉਂ ਨਹੀਂ ਭਰਦੇ ਪਏ ਅਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਬਾਈ ਹੋਰ ਕੀ ਦੇਖਣਾ ਚਾਹੁੰਦੇ ਹਾਂ ਅਤੇ ਮਿਲਦੇ ਹਾਂ ਤੁਹਾਨੂੰ ਆਪਾਂ ਅਗਲੇ ਐਪੀਸੋਡ ਵਿੱਚ ਤਦ ਤੱਕ ਰੱਬ ਰਾਖਾ ਯਾਰੋ।